16 के आसपास प्रॉपर ही मिल दिया। अज ट्रिप दा हैगा डे वन, फ्यूल अप जिहड़ा हैगा कंप्लीट आलमोस्ट फुल हो गया। तो डे वन रहूगा जिहड़ा हैगा अराउंड बठिंडे तो लैके जिहड़ा हैगा श्रीनगर, आलमोस्ट 600 किलोमीटर हैगा। तो सुबह दे जिहड़ा हैगा 9-10 दे करीब जिहड़ा हैगा अराइवल दिखा रहा है। तो जिहड़ी हैगी अपनी अराउंड जिहड़ी हैगी गड्डी दी रेंज रहेगी वह आलमोस्ट जिहड़ी हैगी 722 किलोमीटर शो कर रहा है एवरेज कर देने आप रीसैट। तो फाइनली अज वो दिन आ गया, पिछले एक साल तो जिस दिन की जी है वेट सी। सो लेट्स गो। बोलना हले थोड़ा जहा औखा लगता क्योंकि नवा नवा जो है चैनल या ब्लॉग कह लो वीडियो बनानी शुरू ही की है। इस तो पहला एक जक जी सी बस वैसे ही जो है शुरू ही नहीं किया। चलो हूँ एटलीस्ट ट्राई तो कर रहे हैं बनाने की, होप सो वधिया लगेगा वधिया बन लगी वीडियो अपने वालों जो है 100% देवे। इस तो पहला जो गल करिए तो दो बारी जो है मैं लेह जा चुके हैं, उदो भी कोई ब्लॉग वगैरह नहीं बनाई, जो स्टोरी वगैरह बना ली दी असं इंस्टाग्राम वगैरह से। तो इस तो अलावा जो है गोवा हो गया, केरला हो गया, तमिलनाडु हो गया, रामेश्वरम हो गया, बैंगलोर, इधर जो है सारी आलमोस्ट ट्रिप लाया हुआ, सारे कवर किए हुए हैं। बट उदो कोई वीडियो वगैरह बनाई ना ही इन्ना कोई सीगा, ना ही उधर कदे ध्यान दिता। हूँ थोड़ा जहा ध्यान दिता है इस यूट्यूब साइड, देखते हैं किवें दा रिजल्ट आता। वो तो हम तुम दसोंगे सारे जने जो वीडियो देखते हैं किवें दी वीडियो बनती है किवें दी नहीं बनती, लाइक डिसलाइक जो है सारा थोड़े उपर है, कमेंट वगैरह जरूर दस्यो भी कि जी है वीडियो बनती है। अज हैगी 30 अप्रैल तो जोड़ा है बठिंडे तो शुरू किया है डे वन घर तो जी है आलमोस्ट पहले टारगेट लैके चलते हैं आप अमृतसर का, उस तो बाद जो है पठानकोट, एक बार अमृतसर चलते हैं दिन दिने आप अपडेट की है। मूहरे एक ट्रक चलिया जो कि बहुत ही मतलब गलत है, जवाक बैठे जमें निके निके जवाक बैठे वो भी पिछले डाले थे। वैसे तो चलो ठीक है बट फिर भी जोड़ा है बैठना नहीं चाहिए, बिल्कुल दंद कढ़ते आते जी एक अद्धा रुड़ गया नहीं गलत गल है, ए ट्रक के पिछे जोड़ा है बिल्कुल नहीं बैठना चाहिए, थोड़ा जहा अगे होकर बैठे जाओ, बड़ा बंदा बैठे सारी जवाक ही बैठे है चंगी गल नहीं, क्योंकि रोड गवर्नमेंट की मेहर ना इन्ने भी वधिया है नहीं भी ट्रक बुड़कता ही नहीं, कुछ भी हो सकता। अमृतसर पहुँचने वाले अराउंड जोड़ा है 20 किलोमीटर के करीब रह गया, हाले तक कोई आराम नाल आए हैं, कोई तेज़ नहीं कोई स्पीड ज़्यादा नहीं, 80 कितने जी है अराउंड गड्डी आ रही आलमोस्ट, तो रोड बिल्कुल ही खाली है इन्नी कोई। वैसे भी डे टाइम भी आ रोड से इन्ना कोई खास ट्रैफिक होंगे नहीं अमृतसर रोड से, खाली पिया हों रोड हूँ भी कोई हम रात में तो होना ही की है। 20 किलोमीटर रह गया तो ऑल ओवर गुड। टाइम होया अराउंड आलमोस्ट 12 बज गए तो जोड़े है अमृतसर पहुँच गए सके, टोटल 9:30 के करीब चले सके बठिंडे तो आलमोस्ट 12 बजे जोड़े है आप अमृतसर पहुँच गए। तो कार की जो गल करिए आलमोस्ट जोड़ा है 19.5 की जी है माइलेज आई है हूँ तक, टोटल जी है 177 किलोमीटर असी आए हूँ तक, तो आलमोस्ट 60 की जी है एवरेज स्पीड आई है कार की।
ਅਤੇ ਠੀਕ ਸੀ, ਵਧੀਆ ਸੀ। ਰੋਡ ਆਲਮੋਸਟ ਖਾਲੀ ਸੀ ਕਿਉਂਕਿ ਰਾਤ ਹੋਣ ਕਰਕੇ ਇੰਨਾ ਕੋਈ ਟ੍ਰੈਫਿਕ ਹੈ ਨਹੀਂ ਸੀਗਾ। ਠੀਕ ਸੀ, ਵਧੀਆ, ਮੌਸਮ ਵੀ ਵਧੀਆ ਹੈਗਾ, ਬਾਹਰ ਤਾਂ ਹਵਾ ਚੱਲ ਰਹੀ ਆ, ਠੰਡ ਹੋਈ ਪਈ ਹੈ ਕਾਫੀ, ਏਸੀ ਵੀ ਨਹੀਂ ਜ਼ਿਆਦਾ ਚੱਲ ਰਿਹਾ, ਠੰਡ ਕਾਫੀ ਆ। ਜਿਵੇਂ ਕਿ ਦਿਨੇ ਤਾਂ ਅੱਜ ਜਿਹੜਾ ਹੈਗਾ 43 ਟੈਂਪਰੇਚਰ ਸੀਗਾ, ਕਾਫੀ ਟੈਂਪਰੇਚਰ ਸੀ ਦਿਨੇ, ਬਟ ਹੁਣ ਮੌਸਮ ਠੀਕ ਹੈ, ਠੰਡਾ ਮੌਸਮ ਹੈ। ਅਤੇ ਨੈਕਸਟ ਹੁਣ ਜਾਣਾ ਹੈਗਾ ਆਲਮੋਸਟ ਪਠਾਨਕੋਟ, ਪਠਾਨਕੋਟ ਦੇਖਦੇ ਇੱਥੋਂ ਕਿੰਨੇ ਕਿਲੋਮੀਟਰ ਆ, ਮੈਨੂੰ ਲੱਗਦਾ 150 ਦੇ ਆਸ ਪਾਸ, 140 ਦੇ ਆਸ ਪਾਸ ਜਿਹੜਾ ਹੈਗਾ ਪਠਾਨਕੋਟ ਹੋਣਾ ਚਾਹੀਦਾ। ਤਾਂ ਚਲੋ ਚੱਲਦੇ ਹਾਂ। ਇੱਥੇ ਥੋੜ੍ਹਾ ਜਿਹਾ ਹਲੇ ਆਵਾਜਾਈ ਜ਼ਿਆਦਾ ਹੈ ਐਜ਼ ਕੰਪੇਅਰ ਟੂ ਜੇ ਆਪਾਂ ਬਠਿੰਡੇ ਆਪਣੇ ਦੇਖੀਏ, ਤਾਂ ਰਸਤੇ ਵਿੱਚ ਕੋਈ ਵੀ ਹੈ ਨਹੀਂ ਸੀਗਾ, ਇੱਥੇ ਥੋੜ੍ਹੀ ਜਿਹੀ ਹੈਗੀ ਆ। ਚਾਰ ਸੌ 17 ਕਿਲੋਮੀਟਰ ਰਹਿ ਗਿਆ ਇੱਥੋਂ, ਜਿਹੜਾ ਕਿ ਹੈਗਾ ਸ਼੍ਰੀਨਗਰ। ਰੋਡ ਵਧੀਆ ਸਾਰਾ ਹੀ, ਆਹ ਤਾਂ ਰੋਡ ਜਿਹੜਾ ਹੈਗਾ ਬਹੁਤ ਵਧੀਆ ਰੋਡ ਹੈ, ਪਠਾਨਕੋਟ ਤੱਕ ਦਾ ਜਿਹੜਾ ਹੈ ਬਹੁਤ ਵਧੀਆ ਰੋਡ ਹੈ। ਅੱਗੇ ਜਾ ਕੇ ਦੇਖੋ ਜੰਮੂ ਵਾਲਾ ਥੋੜ੍ਹਾ ਜਿਹਾ ਖਰਾਬ ਆਊਗਾ, ਬਾਕੀ ਤਾਂ ਜਿਹੜਾ ਹੈਗਾ ਸਾਰਾ ਰੋਡ ਹੀ ਆਲਮੋਸਟ ਸਾਰਾ ਰੋਡ ਬਹੁਤ ਵਧੀਆ ਰੋਡ ਹੈ। ਚੁੱਕੇ ਹਾਂ ਆਲਮੋਸਟ ਪਠਾਨਕੋਟ, ਮਤਲਬ 1 ਅੱਧਾ ਕਿਲੋਮੀਟਰ ਜਿਹੜਾ ਹੈਗਾ ਪਿੱਛੇ ਹਾਂ। ਅਤੇ ਹੁਣ ਤੱਕ ਜਿਹੜੀ ਹੈਗੀ ਹੈ ਐਵਰੇਜ ਆ ਰਹੀ ਹੈ 18.6 ਦੀ, ਅਤੇ ਟੋਟਲ ਜਿਹੜੀ ਹੈਗੀ ਹੈ ਕਾਰ ਆਪਣੀ ਚੱਲ ਚੁੱਕੀ ਹੈ ਅਰਾਊਂਡ 287 ਕਿਲੋਮੀਟਰ 56 ਦੀ ਐਵਰੇਜ ਸਪੀਡ ਨਾਲ, ਬਹੁਤ ਵਧੀਆ ਆਰਾਮ ਨਾਲ ਹੀ ਜਾ ਰਹੇ ਹਾਂ, ਕੋਈ ਕਾਹਲੀ ਨਹੀਂ ਹੈ ਫਿਲਹਾਲ। 2 ਮਿੰਟ ਰੁਕੇ ਸੀ ਜਸਟ ਫਿਰ ਰੈਸਟ ਕਰਨ ਮਾੜਾ ਜਿਹਾ। ਆਹ ਪਿੱਛੇ KFC, ਬਰਗਰ ਕਿੰਗ ਆਲਮੋਸਟ ਸਾਰਾ ਕੁਛ ਹੀ ਹੈਗਾ ਇੱਥੇ। ਅੰਦਰ ਵੈਸੇ ਗਏ ਨਹੀਂ, ਪਤਾ ਨਹੀਂ ਓਪਨ ਹੈ ਕਿ ਨਹੀਂ ਹੈ, ਲਾਈਟਸ ਵਗੈਰਾ ਤਾਂ ਚੱਲ ਰਹੀਆਂ ਨੇ ਆਲਮੋਸਟ ਸਾਰੀਆਂ। 10 ਮਿੰਟ ਬ੍ਰੇਕ ਤੋਂ ਬਾਅਦ ਬਸ ਚੱਲਣ ਲੱਗਦੇ ਹਾਂ, ਚੱਲਦੇ ਹਾਂ ਹੈ ਨਾ। ਵੈਸੇ ਮੂਡ ਸੀਗਾ ਵੀ ਰੁਕ ਜਾਈਏ 1.5 ਘੰਟਾ ਇੱਥੇ ਹੋਰ, ਪਰ ਐਂ ਵੀ ਹਲੇ ਬਾਟ ਕਾਫੀ ਪਈ ਆ, ਹਲੇ ਤਾਂ ਹਾਫ ਹੀ ਆਏ ਹਾਂ, ਪਠਾਨਕੋਟ ਹੀ ਪਹੁੰਚੇ ਹਾਂ, ਅਤੇ ਹਲੇ ਜਿੰਨਾ ਆਏ ਹਾਂ ਉਨਾ ਹੀ ਹਲੇ ਆਲਮੋਸਟ ਹੋਰ ਜਾਣਾ। 287 ਕਿਲੋਮੀਟਰ ਆਏ ਹਾਂ ਅਤੇ 350 ਆਲਮੋਸਟ ਅਰਾਊਂਡ ਜਿਹੜਾ ਹੈਗਾ ਹਲੇ ਹੋਰ ਜਾਣਾ। ਅਤੇ ਸੋ ਚੱਲਦੇ ਹਾਂ ਫਿਰ, ਆਪਾਂ ਮਿਲਦੇ ਹਾਂ ਕੁਛ ਟਾਈਮ ਬਾਅਦ। ਮੌਸਮ ਬਹੁਤ ਵਧੀਆ, ਜਿਵੇਂ ਤਾਂ ਇੰਨੀ ਗਰਮੀ ਸੀ ਕਿ ਪੁੱਛੋ ਹੀ ਨਾ, ਬਟ ਇਸ ਵੇਲੇ ਤਾਂ ਬਹੁਤ ਵਧੀਆ ਮੌਸਮ ਹੋ ਰਿਹਾ। ਬਹੁਤ ਵਧੀਆ ਮੌਸਮ ਆ ਬਾਹਰ, ਚੱਲੀਏ। ਹਵਾ ਕਿੰਨੀ ਸੋਹਣੀ ਚੱਲਦੀ ਹੈ ਨਾ, ਸੋਹਣੀ ਚੱਲਦੀ ਨਾ, ਬਹੁਤ ਵਧੀਆ ਮੌਸਮ। ਫਾਈਨਲੀ ਪਹਾੜ ਤਾਂ ਸਟਾਰਟ ਹੋ ਗਏ, ਬਟ ਇੱਕ ਥੋੜ੍ਹਾ ਜਿਹਾ ਟਰਨ ਗਲਤ ਲਿੱਤਾ ਗਿਆ ਗੂਗਲ ਦੀ ਕਿਰਪਾ ਕਾਰਨ। ਹੁਣ ਸ਼ੋਰਟ ਹੈ 40 ਕਿਲੋਮੀਟਰ ਸ਼ੋਰਟ ਹੈ ਇਹ ਉਧਮਪੁਰ ਜਿਹੜਾ ਹੈਗਾ ਰੋਡ ਹੈਗਾ, ਇਹ ਉਧਮਪੁਰ ਵਾਲਾ ਜਿਹੜਾ 4 ਲੇਨ ਸੀ ਉਹ ਰੋਡ ਬਣਿਆ ਬਹੁਤ ਵਧੀਆ, ਪਰ ਉਹ 90 ਕਿਲੋਮੀਟਰ ਸੀਗਾ। ਇਹ ਤਾਂ ਬਾਈ ਮਿਸਟੇਕ ਜਾਣਾ ਉੱਧਰ ਦੀ ਸੀ ਵੈਸੇ, ਬਟ ਬਾਈ ਮਿਸਟੇਕ ਇੱਧਰ ਦੀ ਆ ਗਏ, ਚਲੋ ਫਿਰ ਵੀ ਠੀਕ ਹੈ। ਬਟ ਉਹ ਰੋਡ ਜ਼ਿਆਦਾ ਵਧੀਆ ਸੀਗਾ, ਇਹਦੀ ਕੰਡੀਸ਼ਨ ਥੋੜ੍ਹੀ ਜਿਹੀ ਇੰਨੀ ਵਧੀਆ ਨਹੀਂ, ਬਟ ਠੀਕ ਹੈ ਚਲੋ, ਹੁਣ ਤਾਂ ਜੋ ਹੋ ਗਿਆ ਸੋ ਹੋ ਗਿਆ।
ਬੈਕ ਆ ਗਏ ਨੈਸ਼ਨਲ 44 ਤੇ ਇੱਕ ਉਧਮਪੁਰ ਵਾਲਾ ਜਿਹੜਾ ਹੈਗਾ ਬੈਕ ਤੋਂ ਪੁਰਾਣਾ ਰੋਡ ਦਾ ਟਰਨ ਲਿੱਤਾ ਗਿਆ ਜਿਹੜਾ ਕਿ ਬਾਈ ਮਿਸਟੇਕ ਹੋ ਗਿਆ 45 ਕਿਲੋਮੀਟਰ ਤਾਂ ਜ਼ਰੂਰ ਬਚਾ ਤੇ ਪਰ ਖਰਾਬ ਬਹੁਤ ਸੀ ਬਹੁਤ ਜ਼ਿਆਦਾ ਖਰਾਬ ਸੀ ਹਵਾ ਚੱਲ ਰਹੀ ਹੈ ਬਾਹਰ ਕਾਫੀ ਆਹ ਰੋਡ ਤਾਂ ਬਹੁਤ ਵਧੀਆ ਟਾਈਮ ਹੋ ਗਿਆ ਸੁਬਹਾ ਦੇ 5 ਵੱਜ ਗਏ ਹੁਣ ਇੱਕ ਬ੍ਰੇਕ ਲੈਂਦੇ ਹਾਂ ਕਿਤੋਂ ਦੇਖਦੇ ਹਾਂ ਜੀ ਕਿਤੋਂ ਵਧੀਆ ਜੀ ਕਿਤੋਂ ਚਾਹ ਮਿਲ ਜੇ ਬਟ ਸੁਬਹਾ ਸੁਬਹਾ ਆਹ ਰੋਡ 'ਤੇ ਕੁਛ ਓਪਨ ਹੁੰਦਾ ਨਹੀਂ ਹੈ ਇੰਨੀ ਜਲਦੀ ਅਤੇ ਨਾ ਹੀ ਕੋਈ ਇੰਨੇ ਢਾਬੇ ਵਗੈਰਾ ਇੱਥੇ ਹੈਗੇ ਆ ਬਾਕੀ ਦੇਖਦੇ ਹਾਂ ਟਰਾਈ ਕਰਦੇ ਹਾਂ ਕਿਤੋਂ ਕੁਛ ਮਿਲ ਜੇ ਤਾਂ ਰੋਡ ਬਣਾਏ ਨਹੀਂ ਸੀਗੇ ਆਹ ਰੋਡ ਤਾਂ ਜਿਹੜਾ ਹੈਗਾ ਸਾਰੇ ਕੱਚਾ ਸੀ ਹੁਣ ਆਏ ਨਹੀਂ ਪਤਾ ਸੀ ਕਿੱਥੋਂ ਤੱਕ ਬਣਿਆ ਬਟ ਜਿੰਨਾ ਵੀ ਆਹ ਬਣਿਆ ਹੈਗਾ ਬਹੁਤ ਵਧੀਆ ਬਣਾਇਆ ਮਤਲਬ ਐਂ ਸਮਝ ਲਓ ਇੱਕ ਵੀ ਖੱਡਾ ਹੈ ਨਹੀਂ ਜਿਵੇਂ ਕਿ ਪਿਛਲੇ ਸਾਲ ਫੁੱਟ ਰੋਡ ਵੀ ਹੈ ਨਹੀਂ ਸੀ ਬਹੁਤ ਵਧੀਆ A1 ਰੋਡ ਆ ਮੈਨੂੰ ਤਾਂ ਐਂ ਸੀਗਾ ਵੀ ਇਹ ਖਰਾਬ ਵੀ ਹੋਊਗਾ ਹਾਲੇ ਪ੍ਰੋਸੈਸ ਕਾਫੀ ਪਿਆ ਸੀਗਾ ਪਿਛਲੇ ਵਾਰ ਇਹ ਸਿੱਧਾ ਰੋਂਗ ਸਾਈਡ ਵਾਲੇ ਨੇ ਇੱਥੇ ਥੋੜ੍ਹਾ ਜਿਹਾ ਸ਼੍ਰੀਨਗਰ ਇੱਥੋਂ ਰਹਿ ਗਿਆ 173 ਕਿਲੋਮੀਟਰ 4 ਘੰਟਿਆਂ ਦੇ ਆਸ ਪਾਸ ਜਿਹੜੇ ਹੈਗੇ ਹੋਰ ਲੱਗਣਗੇ ਮੋਰਨਿੰਗ ਹੋ ਗਈ ਹੈਗੀ ਟਾਈਮ ਹੋ ਗਿਆ ਅਰਾਊਂਡ 5:30 ਕਾਫੀ ਨੇ ਕਾਫੀ ਚਾਨਣ ਹੋ ਗਿਆ ਥੱਲੇ ਵਾਲਾ ਰੋਡ ਹਾਲੇ ਬਣ ਰਿਹਾ ਇੱਕ ਸਾਈਡ ਬਣ ਗਈ
ਘਰ ਤੋਂ ਲੈ ਕੇ ਹੁਣ ਤੱਕ ਆਲਮੋਸਟ ਸੀ 447 ਕਿਲੋਮੀਟਰ ਆ ਗਏ। ਕਰੀਬ 9:30 ਵਜੇ ਚੱਲੇ ਸੀਗੇ ਅਤੇ ਹੁਣ ਟਾਈਮ ਹੋ ਰਿਹਾ 6:00 ਵਜ ਗਏ ਅਤੇ ਸ਼੍ਰੀਨਗਰ ਇੱਥੋਂ ਹਲੇ ਵੀ 3.5 ਘੰਟੇ ਦੀ ਵਾਟ ਪਈ ਹੈ, 150 ਕਿਲੋਮੀਟਰ ਪਿਆ ਹਲੇ। ਰੋਡ ਦੇਖੋ, ਜੇ ਤਾਂ ਇੱਦਾਂ ਦਾ ਰੋਡ ਰਿਹਾ ਤਾਂ ਬਹੁਤ ਵਧੀਆ ਗੱਲ ਆ, ਜੇ ਖਰਾਬ ਹੋਇਆ ਤਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਏਗਾ। ਚਲੋ ਦੇਖਦੇ ਹਾਂ, ਲੈਟਸ ਗੋ। ਰੇਲ ਗੱਡੀ ਮੈਨੂੰ ਤਾਂ ਗਲਤ ਨਹੀਂ ਪਈ, ਇੱਕ ਡੱਬਾ ਬਾਕੀ। ਪਟੜੀ ਤੋਂ ਲਿਜਾਣ ਵਾਲੀ ਚੀਜ਼ ਤਾਂ ਰੋਡ ਤੋਂ ਲੈ ਜਾਂਦੇ। ਟਾਈਮ ਹੋ ਗਿਆ 7:58 ਅਤੇ 90 ਕਿਲੋਮੀਟਰ ਰਹਿ ਗਿਆ। ਰੋਡ ਮਿਲਾ ਸਾਰਾ ਰੋਡ ਜਿਹੜਾ ਹੈਗਾ ਟੋਲ ਰੋਡ ਹੈ ਸਾਰਾ ਸੇਮ ਹੀ ਆ, ਇਹਦੇ 'ਚ ਤਾਂ ਮੈਨੂੰ ਲੱਗਦਾ ਇਹ ਖਰਾਬ ਹੋਊਗਾ, ਸਾਰਾ ਹੀ ਸਹੀ ਹੋਊਗਾ। ਠੀਕ ਰਿਹਾ ਸਫ਼ਰ, ਜਲਦੀ ਨਿਬੜ ਗਿਆ, ਬਾਹਲਾ ਟਾਈਮ ਨਹੀਂ ਲੱਗਿਆ। ਉਹ ਤਾਂ ਰੋਡ ਹੀ ਬਹੁਤ ਸੋਹਣਾ ਰੋਡ ਆ, ਵਿਊ ਤਾਂ ਕਹਿਣੀ ਕਿਹਾ ਹੋਇਆ। Thank you.
ਵਧੀਆ ਬਣਾਈ ਹੈ ਇਹ ਰੂਟ ਮੈਨੂੰ ਲੱਗਦਾ ਨਵਾਂ ਸ਼ੁਰੂ ਕੀਤਾ ਹੈ ਪਿਛਲੇ ਸਾਲ ਤਾਂ ਇਹ ਰੂਟ ਹੈ ਨਹੀਂ ਸੀਗਾ ਐਤਕੀ ਹੀ ਐਡ ਔਨ ਕੀਤਾ ਹੈਗਾ ਚਾਲੂ ਕੀਤਾ ਇਹਦਾ ਇਨਫੋਰਮੇਸ਼ਨ ਇਹਦੇ ਬਾਰੇ ਵੀ ਪੂਰੀ ਨਹੀਂ ਹੈ ਇੰਨਾ ਛੋਟੀ सब तो बेकार चीज यही होती है जो बाहर निकलते हैं ना अखा एकदम बंद हो जाए एक धुप इन्नी तेज है इतने बहुत तेज धुप ਸ਼੍ਰੀਨਗਰ ਇੱਥੋਂ 55 ਕਿਲੋਮੀਟਰ ਰਹਿ ਗਿਆ ਅਤੇ ਕਾਫੀ ਜਲਦੀ ਪਹੁੰਚ ਗਏ ਜੇ ਲਾਸਟ ਈਅਰ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ ਅਰਾਊਂਡ 11 ਕੁ ਵਜੇ ਚੱਲੇ ਸੀਗੇ ਰਾਤ ਨੂੰ ਤਾਂ ਨੈਕਸਟ ਡੇ ਜਿਹੜੇ ਹੈ 4:30 ਵੱਜ ਗਏ ਸੀਗੇ ਪਹੁੰਚਦੇ ਉਹਦੇ 'ਚ ਜਿਹੜੇ ਹੈਗੇ ਦੋ ਤਿੰਨ ਘੰਟੇ ਜਾਮ ਵੀ ਲੱਗਿਆ ਰਿਹਾ ਸੀਗਾ ਪਿੱਛੇ ਬਟ ਐਤਕੀ ਸਾਨੂੰ ਜਾਮ ਤਾਂ ਨਹੀਂ ਲੱਗਿਆ ਬਟ ਜਿਹੜੇ ਰਾਸਤੇ ਸੀਗੇ ਦੋ ਕੁਛ ਚੇਂਜ ਹੋਏ ਆ ਦੋ ਰਾਸਤੇ ਉਹਨਾਂ ਕਰਕੇ ਜਿਹੜਾ ਹੈ ਟਾਈਮ ਕਾਫੀ ਵੱਜ ਗਿਆ ਆਲਮੋਸਟ ਜਿਹੜੇ ਹੈਗੇ ਆ 9 ਵੱਜਣ ਵਾਲੇ ਆ ਅਤੇ 9:30 ਤੱਕ ਜਿਹੜਾ ਹੈਗਾ ਆਲਮੋਸਟ ਪਹੁੰਚ ਜਾਂਗੇ ਅਸੀਂ ਸ਼੍ਰੀਨਗਰ ਅਤੇ ਆਹ ਵੀ ਸਾਰਾ ਰੂਟ ਜਿਹੜਾ ਹੈਗਾ ਨਵਾਂ ਬਣਾਇਆ ਉਦੋਂ ਖੈਰ ਬਣ ਰਿਹਾ ਸੀ ਇਹ ਬਟ ਹੁਣ ਜਿਹੜਾ ਹੈਗਾ ਇਹਨੇ ਕੰਪਲੀਟ ਕਰਤਾ ਇਹਦੇ ਤਾਂ ਬਹੁਤ ਚੌੜਾ ਰੋਡ ਹੈਗਾ ਡਿਵਾਈਡਰ ਵਗੈਰਾ ਕੋਈ ਵੀ ਹੈ ਨਹੀਂ ਸਿੱਧਾ ਜਿਹੜਾ ਹੈਗਾ ਪਲੇਨ ਹੀ ਰੋਡ ਆ ਇਹ ਲੱਗਦਾ ਹੀ ਨਹੀਂ ਵੀ ਆਪਾਂ ਜਿਹੜੇ ਹੈਗੇ ਇੰਡੀਆ 'ਚ ਫਿਰਦੇ ਹਾਂ ਮਤਲਬ ਇੰਨਾ ਕਲੀਨ ਅਤੇ ਫਲੈਟ ਰੋਡ ਹੈ ਨਾ ਜਿਹੜੇ ਹੈ ਪੱਥਰ ਦਾ ਰੋਡ ਜਿਵੇਂ ਆਪਣੇ ਪੰਜਾਬ 'ਚ ਬਣੇ ਹੋਏ ਆ ਉਹਨਾਂ 'ਤੇ ਜਿਹੜੀ ਇਹ ਗੱਡੀ ਜਿਹੜੀ ਥੋੜ੍ਹੀ ਜਿਹੀ ਜੰਪ ਜੇ ਉਛਲਦੀ ਜੀ ਰਹਿੰਦੀ ਆ ਬਟ ਇਸ 'ਤੇ ਜਿਹੜਾ ਹੈਗਾ ਕੁਛ ਵੀ ਨਹੀਂ ਜਿਵੇਂ ਪਲੇਨ ਬਹੁਤ ਕਲੀਨ ਰੋਡ ਹੈਗਾ ਅਤੇ ਰੋਡ ਚੌੜਾ ਹੀ ਬਹੁਤ ਆਇਆ ਰੀਜ਼ਨ ਨਹੀਂ ਪਤਾ ਕਿਉਂ ਇੰਨਾ ਚੌੜਾ ਬਣਾਉਣ ਦਾ ਕੀ ਲੋੜ ਸੀ ਟ੍ਰੈਫਿਕ ਤਾਂ ਇੱਥੇ ਠੀਕ ਹੁੰਦਾ ਮਤਲਬ ਜ਼ਿਆਦਾ ਵੀ ਟ੍ਰੈਫਿਕ ਨਹੀਂ ਕਹਿ ਸਕਦੇ ਆਪਾਂ ਨੋਰਮਲ ਜਿਹਾ ਟ੍ਰੈਫਿਕ ਹੁੰਦਾ ਬਟ ਰੋਡ ਤੁਸੀਂ ਦੇਖੋ ਵੀਡੀਓ 'ਚ ਕਿੰਨਾ ਚੌੜਾ ਰੋਡ ਹੈ ਅਤੇ ਕੋਈ ਲੇਨ ਵਗੈਰਾ ਵੀ ਹੈ ਨਹੀਂ ਮਰਜ਼ੀ ਜਿਹੀ ਨਾਲ ਲਈ ਜਾਂਦੇ ਲੋਕ ਇੱਧਰ ਤੋਂ ਇੱਧਰ ਠੀਕ ਹੈ ਵਡੋਦਰਾ ਹਾਈਵੇ ਤੋਂ ਬਾਅਦ ਜਿਹੜਾ ਹੈਗਾ ਹਾਈਵੇ ਜਾਂ ਫੋਰ ਲੇਨ ਕਹਿ ਲਈਏ ਆਪਾਂ ਉਸ ਤੋਂ ਉੱਪਰ ਮੈਨੂੰ ਵਡੋਦਰਾ ਵਾਲਾ ਜਿਹੜਾ ਹਾਈਵੇ ਆ ਉਹ 90 ਕਿਲੋਮੀਟਰ ਦਾ ਹੈਗਾ ਅਤੇ ਬਹੁਤ ਮਤਲਬ ਸਾਰਾ ਜਿਹੜਾ ਹੈਗਾ ਲੁੱਕ ਦਾ ਹੀ ਆ ਉਹ ਤਾਂ ਬਹੁਤ ਵਧੀਆ ਬਣਿਆ ਹੋਇਆ ਵੈਲ ਮੇਨਟੇਨ ਹੈ ਅਤੇ ਆਹ ਵਾਲਾ ਵੀ ਸੇਮ ਹੈ ਇੱਕ ਤਾਂ ਇਹਦੇ 'ਚ ਜਿਹੜੇ ਹੈਗੇ ਆਸੇ ਪਾਸੇ ਦਰੱਖਤ ਹਰਿਆਲੀ ਬਹੁਤ ਹੈ ਦੂਸਰਾ ਪਹਾੜ ਆ ਜਾਂਦੇ ਆ ਬਾਕੀ ਕਲੀਨ ਇਹ ਵੀ ਬਹੁਤ ਆ ਕਿਉਂਕਿ ਸ਼੍ਰੀਨਗਰ ਤਾਂ ਜਾਣੇ ਮਤਲਬ ਇੱਕ ਬਿਊਟੀਫੁੱਲ ਜਗ੍ਹਾ ਆ ਜਾਂਦੀ ਆ ਬਹੁਤ ਸੋਹਣੀ ਜਗ੍ਹਾ ਹੈ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੇ ਕੋਈ ਨਹੀਂ ਆਇਆ ਤਾਂ ਲੇਹ ਜਾਣਾ ਚਲੋ ਤੁਹਾਡੀ ਮਰਜ਼ੀ ਇੱਕ ਵਾਰੀ ਸ਼੍ਰੀਨਗਰ ਜ਼ਰੂਰ ਆ ਕੇ ਜਾਓ ਬਹੁਤ ਸੋਹਣੀ ਜਗ੍ਹਾ ਇੱਥੋਂ ਜਿਹੜੇ ਘਰ ਆ ਜਿਵੇਂ ਸਾਈਡ 'ਤੇ ਘਰ ਪਏ ਹੋਏ ਆ ਬਹੁਤ ਸੋਹਣੇ ਸੋਹਣੇ ਘਰ ਪਏ ਹੋਏ ਆ ਨਿੱਕੇ ਨਿੱਕੇ ਘਰ ਨੇ ਬਹੁਤ ਵਧੀਆ ਲੱਗਦੇ ਆ ਦੇਖਣ ਨੂੰ ਬਸ ਇੱਥੇ ਇੱਕੋ ਹੀ ਹੈ ਵੀ ਆਰਮੀ ਬਹੁਤ ਖੜ੍ਹੀ ਹੈ ਤੁਹਾਨੂੰ ਨਾ ਵੀ ਡਰ ਲੱਗੇ ਆਰਮੀ ਇੰਨੀ ਕੁ ਖੜ੍ਹੀ ਹੁੰਦੀ ਹੈ ਵੀ ਤੁਸੀਂ ਉਹ ਦੇਖ ਕੇ ਮਤਲਬ ਅੰਦਰੋਂ ਹੁੰਦਾ ਤਾਂ ਨਹੀਂ ਕੁਛ ਬਟ ਫਿਰ ਵੀ ਇੱਕ ਡਰ ਜਿਹਾ ਹੁੰਦਾ ਵੀ ਇੰਨੀ ਆਰਮੀ ਦੇਖ ਕੇ ਜਾਂ ਕੋਈ ਜਾਂ ਪਹਿਲੀ ਵਾਰੀ ਆਉਂਦਾ ਜਿਵੇਂ ਲਾਸਟ ਈਅਰ ਅਸੀਂ ਪਹਿਲੀ ਵਾਰੀ ਆਏ ਸੀਗੇ
ਤਾਂ ਦੇਖ ਕੇ ਥੋੜ੍ਹਾ ਜਿਹਾ ਲੱਗਿਆ ਸੀ ਵੀ ਇੰਨੀ ਜ਼ਿਆਦਾ ਆਰਮੀ ਐਤਕੀ ਤਾਂ ਖੈਰ ਕੋਈ ਰੋਕ ਨਹੀਂ ਰਿਹਾ। ਪਿਛਲੀ ਵਾਰ ਕੀ ਸੀਗਾ ਮਤਲਬ ਕੁਛ 15 ਕਾਰਾਂ ਰੋਕ ਕੇ ਫਿਰ ਉਹਨਾਂ ਨੂੰ ਇਕੱਠਿਆਂ ਤੋੜਦੇ ਸੀਗੇ। ਮਤਲਬ ਹੁਣ ਤਾਂ ਜਿਵੇਂ ਆਪਾਂ ਨੋਰਮਲੀ ਸਾਰੇ ਆਪਣਾ ਜਾ ਰਹੇ ਹਾਂ ਕਿਸੇ ਨੂੰ ਕੋਈ ਰੋਕ ਨਹੀਂ ਰਿਹਾ। ਪਿਛਲੀ ਵਾਰ ਤਾਂ ਕਾਫੀ ਰੋਕ ਰਹੇ ਸੀਗੇ ਤਾਂ ਉਦੋਂ ਫਿਰ ਹੋਰ ਵੀ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਸੀ। ਬਟ ਐਤਕੀ ਤਾਂ ਇੱਦਾਂ ਦਾ ਕੁਛ ਨਹੀਂ ਹੈ। ਬਟ ਆਰਮੀ ਖੜੀ, ਆਰਮੀ ਬਹੁਤ ਖੜੀ ਹੈ ਅਤੇ ਜਿਹੜੇ ਰਾਊਂਡ ਵੀ ਬਹੁਤ ਲਾਉਂਦੇ ਆ ਇਹ ਆਹ ਰੋਡ 'ਤੇ ਜਿਹੜੇ ਹੈ ਖਾਸ ਕਰਕੇ। ਠੀਕ ਹੈ, ਓਵਰਆਲ ਮਤਲਬ ਬਹੁਤ ਵਧੀਆ ਜਗ੍ਹਾ, ਬਹੁਤ ਸੋਹਣੀ ਜਗ੍ਹਾ ਹੈ। ਇਹ ਰੋਡ ਵੀ ਸਾਫ਼ ਸੁਥਰਾ ਹੈ, ਲੈ ਜਾਣ ਲਈ ਵਧੀਆ ਰੋਡ ਹੈਗਾ। ਜੇ ਆਪਾਂ ਦੂਸਰੇ ਰੋਡ ਦੀ ਗੱਲ ਕਰੀਏ ਮਨਾਲੀ ਵੇ ਦੀ, ਪਹਿਲਾਂ ਜਿਹੜਾ ਹੈਗਾ ਮਨਾਲੀ ਤੱਕ ਜਿਹੜਾ ਹੈਗਾ ਰੋਡ ਸਾਰਾ ਬਣ ਰਿਹਾ, ਉਹ ਨਵਾਂ ਬਣ ਰਿਹਾ, ਉਹੀ ਮਤਲਬ ਬਿਲਕੁਲ ਬੇਕਾਰ ਰੋਡ ਆ। ਉਸ ਤੋਂ ਬਾਅਦ ਜਿਹੜਾ ਅੱਗੇ ਹੈ, ਅੱਗੇ ਵੀ ਜਿਹੜੇ ਹੈਗੇ ਇੱਕ ਤਾਂ ਉੱਥੇ ਪਾਸ ਜ਼ਿਆਦਾ ਪੈ ਜਾਂਦੇ ਆ, ਪਲੱਸ ਜਿਹੜਾ ਹੈਗਾ ਰੋਡ ਤਾਂ ਆਰਮੀ ਹੈ ਨਹੀਂ ਉੱਥੇ, ਮਤਲਬ ਜਮਾਂ ਹੀ ਬੇਕਾਰ ਆ। ਇੱਧਰ ਵਾਲਾ ਠੀਕ ਆ, ਵਧੀਆ ਓਕੇ। ਸਾਹਮਣੇ ਪਹਾੜ ਹੈਗੇ ਆ ਇਹਨਾਂ 'ਤੇ ਉੱਪਰ, ਸਾਹਮਣੇ ਵਾਲੇ 'ਤੇ ਨਹੀਂ ਹੈ, ਇਹਦੇ ਥੋੜ੍ਹਾ ਜਿਹਾ ਜਿਹੜਾ ਹੈਗਾ ਰਾਈਟ ਵਾਲੇ 'ਤੇ ਤਾਂ ਬਰਫ਼ ਪਈ ਹੋਈ ਹੈ ਕਾਫੀ। ਕੈਮਰੇ 'ਚ ਤਾਂ ਨਹੀਂ ਮੈਨੂੰ ਲੱਗਦਾ ਦਿਖੂਗੀ, ਬਟ ਬਰਫ਼ ਕਾਫੀ ਹੈ ਹਲੇ ਵੀ। ਐਤਕੀ ਤਾਂ ਨਾਲੇ ਉਨੀ ਬਰਫ਼ ਪਈ ਨਹੀਂ ਸੀ, ਬਟ ਫਿਰ ਵੀ ਪੰਜਾਬ 'ਚ ਰੋਡ ਤਾਂ ਬਣ ਗਏ ਵਧੀਆ, ਬਟ ਜਿਹੜੇ ਆ ਦਰੱਖਤ ਅਤੇ ਹਰਿਆਲੀ ਹੈ ਉਹ ਗਾਇਬ ਕਰਤੀ। ਕਿਸੇ ਵੀ ਰੋਡ 'ਤੇ ਦਰੱਖਤ ਹੀ ਹੈ ਨਹੀਂ, ਕੋਈ ਬਾਈਕ ਵਾਲਾ ਜਾਂ ਕਿਸੇ ਨੂੰ ਖੜ੍ਹਨਾ ਪਏ ਬਹੁਤ ਮੁਸ਼ਕਿਲ ਆ। ਆਹ ਹਰਿਆਲੀ ਕਿੰਨੀ ਸੋਹਣੀ ਲੱਗਦੀ ਹੈ, ਆਹ ਜਿਹੜੇ ਹੈਗੇ ਦਰੱਖਤ ਘਾਹ ਜਿਹੜਾ ਸਾਈਡਾਂ 'ਤੇ ਵੈਸੇ ਉਹ ਨਹੀਂ ਹੋਇਆ ਵਾ ਅਤੇ, ਬਟ ਬਹੁਤ ਸੋਹਣਾ ਲੱਗਦਾ। ਆਹ ਜਿਹੜੇ ਹੈਗੇ ਦਰੱਖਤ ਦੇਖ ਰਹੇ ਹਾਂ ਬਹੁਤ ਸੋਹਣੇ ਲੱਗਦੇ ਆ। ਪੰਜਾਬ 'ਚ ਜਿਹੜੇ ਹੈਗੇ ਪਹਿਲਾਂ ਹੁੰਦੇ ਸੀਗੇ ਬਟ ਹੁਣ ਇਹ ਨਹੀਂ। ਖੜਾ ਲੈਂਦੇ ਇੱਥੇ ਇਹ ਅਤੇ ਬਾਅਦ ਚੋਂ ਪੰਜ ਛੇ ਛੇ ਕਾਰਾਂ ਇਕੱਠੀਆਂ ਜਿਹੜੀਆਂ ਹੈਗੀਆਂ ਤੋੜਦੇ ਆ। ਵੇਟ ਕਰਦੇ ਹਾਂ 2-4 ਮਿੰਟ।
80% जी है लेक क्लीन है, बस के किनारे से रह गए, बाकी सारा ओके है। पिछली बार तो बहुत गंद थी, बिल्कुल भी साफ नहीं। फाइनली जिहड़ा हैगा होटल बुक हो गया, बड़ी मुश्किल ना होया। एक्चुअली 10 बजे दे आए हुए हैं, 10 बजे तो लैके देख लो भी हुण तक जिहड़ी हैगी है भकाई कर रहे हैं, कोई होटल नहीं मिल रहा। आल जिहड़े हैगे आ सोल आउट होए पए आ, बड़ी मुश्किल ना एक होटल मिलिया 10 बजे तो लैके हुण टाइम हो रहा जिहड़ा हैगा अराउंड 2 बजन वाले आ। तो ये ट्रिप जिहड़ा हैगा वैसे पहुँच गए सी आपां अराउंड 10 बजे, पर ये हुण शो कर रहा 1:59, 650 किलोमीटर जी है राइड रही अज्ज। तो हम थक गए बस, हम पैना जस्ट होर कुछ नहीं करना। काफ़ी औखा दिन सी, 9 बजे तक बहुत वधिया दिन रहा, बट हुण तां बिल्कुल ही बेकार। बड़ी मुश्किल दे नाल जिहड़ा हैगा रूम मिलिया, 3-4 घंटे मत्था मारन दे बाद बहुत मुश्किल नाल जिहड़ा हैगा ये छोटा जा रूम टूर है।
ਗਰਮੀ ਕਾਫੀ ਆ, ਧੁੱਪ ਬਹੁਤ ਤੇਜ਼, ਧੁੱਪ ਆ, ਹਵਾ ਠੰਡੀ ਆ, ਬਟ ਧੁੱਪ ਫਿਰ ਵੀ ਬਹੁਤ ਤੇਜ਼ ਧੁੱਪ ਲੱਗਦੀ ਆ। ਕਿਸੇ ਨੇ ਵੀ ਸ਼੍ਰੀਨਗਰ ਆਉਣਾ ਤਾਂ ਰੂਮ ਪਹਿਲਾਂ ਹੀ ਬੁੱਕ ਕਰਵਾ ਕੇ ਰੱਖਿਓ, ਕਿਉਂਕਿ ਵਨ ਮੰਥ ਜਿਹੜੀਆਂ ਹੈਗੀਆਂ ਡੇਟਸ ਨਹੀਂ ਮਿਲ ਰਹੀਆਂ, ਬਿਲਕੁਲ ਬੁਰਾ ਹਾਲ ਆ। ਜਿਹੜਾ ਰੂਮ 1000 ਰੁਪਏ ਦਾ ਹੁੰਦਾ ਉਹ ਐਂ ਮੰਨ ਕੇ ਚੱਲੋ ਵੀ ਜਿਹੜਾ ਹੈਗਾ ਤੁਹਾਨੂੰ ਘੱਟੋ ਘੱਟ 6-7 ਹਜ਼ਾਰ ਦਾ ਮਿਲੂਗਾ, ਅਤੇ ਜਿਹੜਾ ਆਲਰੇਡੀ ਤੁਸੀਂ ਸੋਚੋ ਜਿਹੜਾ 4-5 ਹਜ਼ਾਰ ਦਾ ਰੂਮ ਬੇਸਿਕ ਹੁੰਦਾ ਉਹ ਰੂਮ ਕਿੱਥੇ ਗਿਆ ਹੋਊਗਾ। ਅਰਾਊਂਡ 14-15 ਹਜ਼ਾਰ ਦਾ ਇੱਕ ਰੂਮ ਮਿਲ ਰਿਹਾ ਸ਼੍ਰੀਨਗਰ। ਕਾਫੀ ਬੁਰੇ ਅਤੇ ਬੇਕਾਰ ਜਿਹੇ ਹਾਲਾਤ ਹੈ, ਬਹੁਤ ਬੇਕਾਰ।